ਅਕਾਲ ਸਾਰਿਆਂ ਨੂੰ ਜੀ। ਮੈਂ ਗੁਰਨੂਰ ਸਿੰਘ ਨਿੱਜਰ। ਅੱਜ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਆ ਇਟਲੀ 'ਚ ਕਿੱਦਾਂ ਡੇਅਰੀ ਫਾਰਮ 'ਚ ਕਿੱਦਾਂ ਕੰਮ ਕਰੀਦਾ ਆ। ਚਲੋ ਫਿਰ ਅਸੀਂ ਦਿਖਾਉਂਦੇ ਆ। ਤੁਸੀਂ ਪੰਜਾਬੀ 'ਚ ਸੁੱਕੇ ਪੱਠੇ ਕਹਿ ਸਕਦੇ ਹੋ। ਮੈਂ ਤੁਹਾਨੂੰ ਇੱਕ ਵਾਰ ਹੋਰ ਕਿਸੇ ਵਾਰੀ ਤੁਹਾਨੂੰ ਦੱਸੂੰਗਾ ਕਿੱਦਾਂ ਬਣਦੀ ਹੈ, ਕਿੱਦਾਂ ਬਣਦੀ ਹੈ ਖੇਤ 'ਚ, ਕਿੱਦਾਂ ਕੱਟੀ ਦੀ ਕਿੱਦਾਂ ਬਣਦੀ ਆ ਸਾਡੀਆਂ ਗਾਈਆਂ ਇੱਧਰ ਜੀ। ਇਹ 50 ਸਾਡੀਆਂ ਗਾਈਆਂ ਹੋਈਆਂ ਵੱਡੀਆਂ ਆ ਜੀ, ਦੁੱਧ ਵਾਲੀਆਂ ਸਾਰੀਆਂ। ਰੋਲ ਵੱਡਾ ਇੱਦਾਂ ਆ ਬਣਦੀ ਆ ਕਿਲੋ ਇੱਦਾਂ ਆ ਰੋਲ ਦੇ ਵਿੱਚ ਬਣਾਉਂਦੇ ਆ ਜੀ। ਖਾਲਿਆ ਗਾਈਆਂ ਦੀ ਇਹਦੇ ਵਿੱਚ ਬੜੇਲੇ ਪੈਂਦੇ ਆ, ਕਣਕ ਪੈਂਦੀ ਆ, ਮੱਕੀ ਪੈਂਦੀ ਆ, ਹੋਰ ਕਿੰਨੇ ਕੁਛ ਪੈਂਦਾ ਮੈਨੂੰ ਹੁਣ ਪਤਾ ਨਹੀਂ ਉਹ ਕੀ। ਪਹਿਲਾਂ ਅਸੀਂ ਚੋਣ ਤੋਂ ਪਹਿਲਾਂ ਅਸੀਂ ਆ ਗਾਈਆਂ ਨੂੰ ਪਾਈ ਦੀ ਤੇ ਬਾਅਦ 'ਚ ਦੁਬਾਰਾ ਪੱਠੇ ਪਾਈ ਦਿੰਦੇ ਆ। 2 ਵਾਰੀ ਆ ਸੀ ਉਹ ਚੋਈ ਦੀਆਂ ਗਾਈਆਂ, 4 ਵਾਰੀ ਖੜ ਪੈਂਦੀ, 4 ਵਾਰੀ ਆਹ ਪਾਈ ਦੀ ਅਸੀਂ। ਪਹਿਲਾਂ ਚੋਣ ਤੋਂ ਪਹਿਲਾਂ ਪਾਈ ਦੀ ਆ ਤੇ ਬਾਅਦ 'ਚ ਜੋ ਚੋਲੀਆਂ ਗਈਆਂ ਫਿਰ ਬਾਅਦ 'ਚ ਫਿਰ ਪਾਈ ਦੀ। ਬੋਲ ਲੰਬੀ ਛੱਤ ਪੈਂਦੀ ਪਈ ਹੈ ਗਲੀਆਂ ਦੀ। ਇੱਧਰ ਸਾਰਾ ਨਵਾਂ ਬਣਾਇਆ ਸਕੂਲ ਦਾ ਹੋਇਆ ਆ। ਸਾਡਾ ਇੱਕ ਬਿੱਛਾ 2 ਇੱਕ ਛੋਟਾ ਆ, ਇੱਕ ਵੱਡਾ ਆ। ਇੱਧਰ ਤੇ ਸੂਣ ਵਾਲੀਆਂ, ਇੱਧਰ ਹਲੇ ਸੂਣ ਵਾਲੀਆਂ ਆ ਜੀ। ਇਟਲੀ 'ਚ ਸ਼ੁੱਤੇ ਕਹਿ ਰਹੇ, ਇਟਲੀ 'ਚ ਇਹਨਾਂ ਨੂੰ ਸ਼ੁੱਕੇ ਕਹਿ ਦਿੰਦੇ ਆ, ਸੂਣ ਵਾਲੀਆਂ ਆ ਜਾਂਦੀਆਂ। ਦੇਖ ਲਓ ਜੀ। ਖੁਸ਼ ਆ ਜਾਓ ਹੁਣ ਤੁਹਾਨੂੰ ਅਸੀਂ ਜਿੱਥੇ ਗਈਆਂ ਅਸੀਂ ਚੋਈ ਦੀਆਂ ਉੱਥੇ ਤੁਹਾਨੂੰ ਦਿਖਾਈਏ। ਹੁਣ ਮੈਂ ਤੁਹਾਨੂੰ ਬਾਹਰ ਦਾ ਟੂਰ ਵੀ ਕਰਾਉਣਾ ਚਾਹੁੰਦਾ ਸੀਗਾ, ਪਰ ਹੁਣ 3-4 ਦਿਨ ਹੋ ਗਏ ਆ, ਮੀਂਹ ਪੈਂਦਾ ਆ। ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਸੀਗਾ ਕਿੱਥੇ ਪਾਈ ਦਾ ਆ ਰੂੜੀ ਪਾਈ ਦੀ ਆ। ਪਰ ਹੁਣ 4-3 ਦਿਨ ਹੋ ਗਏ ਆ, ਬਾਹਰ ਮੀਂਹ ਪੈਂਦਾ, ਪਰ ਹੁਣ ਜੋ ਗਾਰਾ ਆ ਸਾਰੇ ਪਾਸੇ। ਹੋਰ ਕੋਈ ਮੈਂ ਤੁਹਾਨੂੰ ਕਿਸੇ ਦਿਨ ਮੈਂ ਤੁਹਾਨੂੰ ਦਿਖਾਊਂਗਾ। ਗਾਈਆਂ ਉੱਧਰ ਨੂੰ ਜਾਂਦੀਆਂ, ਇੱਧਰ ਕਰੇ ਜਾਏਗਾ। ਉਹ ਵਾਲੀ ਕਮਰਾ ਨਹੀਂ ਜਿਹੜਾ ਉਹਦੇ ਅੰਦਰ ਬਣਦੀ ਆ ਗਾਈਆਂ, ਉੱਥੇ ਸੌ ਹੁੰਦੀਆਂ ਆ। ਅੱਜ ਮੈਂ ਹੁਣੇ ਤੁਹਾਨੂੰ ਦਿਖਾਉਣਾ ਆ। 2 ਕਮਰੇ 2 ਸਾਈਡ ਆ, ਹੁਣੇ ਮੈਂ ਤੁਹਾਨੂੰ ਦਿਖਾਉਣਾ। ਕਿਵੇਂ ਲੈ ਕੇ ਜਾ ਜੀ ਫਰਿੱਜ ਵਾਲਾ ਕਮਰਾ। ਆਵਾਜ਼ ਬਹੁਤ ਅੰਦਰ ਕਮਰੇ ਦੀ ਉੱਚੀ ਆ ਕਿਉਂਕਿ ਮਸ਼ੀਨਾਂ ਚੱਲਦੀਆਂ ਪਈਆਂ। ਤੁਸੀਂ ਇਗਨੋਰ ਕਰਿਓ ਆਹ ਗੱਲ। ਇੱਧਰ ਦੁੱਧ ਹੁੰਦਾ ਆ ਆਹ ਪੈਰ 'ਚੋਂ। ਚਲੋ ਹੁਣ ਮੈਂ ਤੁਹਾਨੂੰ ਅੰਦਰੋਂ ਦਿਖਾਉਣਾ ਆ, ਬਾਅਦ 'ਚ ਤੁਹਾਨੂੰ ਮੈਂ ਦਿਖਾਊਂਗਾ ਸਿਸਟਮ ਕਿੱਦਾਂ ਦੁੱਧ ਇੱਧਰ ਨੂੰ ਲਗਾਇਆ।
ਢਿੱਡ ਦੇ ਨਾਲ ਚਲੋ ਨਾ ਮੈਂ ਪਾਪਾ ਪੈਰ ਤਾਂ ਨਹੀਂ ਮਾਰਦੀ ਦੁੱਧ ਇੱਥੋਂ ਆਣ ਪੈਣ ਦੇ ਵਿੱਚੋਂ ਇਹਨੇ ਦੁੱਧ ਖਿੱਚਣਾ ਤੇ ਇਹਦੇ ਵਿੱਚੋਂ ਬਣਾਉਣਾ ਜੋ ਦੁੱਧ ਆਉਣਾ ਹੱਥ ਜੂਗਾ ਨਾ ਉਹ ਇਹ ਆਹ ਚੀਰੇ ਖਿੱਚਣੇ ਨਾ ਤਾਂ ਉਹ ਇਹ ਆਪੇ ਇੱਥੇ ਕੰਮ ਹੁੰਦੇ ਫਿਰ ਜਦੋਂ ਇਹ ਦੁੱਧ ਭਰ ਜੂਗਾ ਨਾ ਇਹ ਦੋ ਬਟਨਾਂ ਨੂੰ ਥੱਲੇ ਕਰਨਾ ਮੈਂ ਤੁਹਾਨੂੰ ਜੋ ਦੁੱਧ ਘੋਲੂਗਾ ਮੈਂ ਤੁਹਾਨੂੰ ਦਿਖਾਉਂਗਾ ਹਾਂ ਦੇਖੋ ਇੱਧਰ ਦੁੱਧ ਭਰ ਗਿਆ ਸੀਗਾ ਥੱਲੇ ਕਿੱਥੇ ਨਾ ਉੱਪਰ ਲੈ ਕੇ ਜਾਂਦਾ ਆਹ ਇੱਧਰ ਪੈਪ ਨੇ ਜਿਹੜਾ ਇਹਨੂੰ ਬਾਹਰ ਲੈ ਕੇ ਜਾਂਦੇ ਆ ਦੁੱਧ ਨੂੰ ਬਾਹਰ ਲੈ ਕੇ ਜਾਂਦੇ ਆ ਉੱਪਰ ਦੁੱਧ This one. सिस्टम दिखाऊंगी कि सोना लगता है हाँ वो दूध होंदा क्या रखने से इतना मसाला डालना और जो थोड़ा दुध होने लग पिया फिर बस इतना लगा या टाका ਜਿਹੜੀਆਂ ਨਵੀਆਂ ਗਾਈਆਂ ਜੀ ਸੂਈਆਂ ਆ ਨਾ ਉਹਨਾਂ ਦਾ ਦੁੱਧ 2-3 ਬਾਲਟੀਆਂ ਚ ਪਾ ਕੇ ਬੱਚੇ ਨੂੰ ਸਪਲਾਈ ਜਾਇਆ ਆ ਦੇਖੋ ਜੀ ਇਦਾਂ ਲਿਖਦੇ ਹੋਗਾ ਤੇ ਇਦਾਂ ਟੰਗ ਹੋ ਜਾਂਦਾ ਜੀ ਆਪਣੇ ਆਪ ਹੀ ਇਦਾਂ ਟੰਗ ਹੋ ਜਾਂਦਾ ਹੁਣ ਜਦੋਂ ਦੁੱਧ ਭਰਿਆ ਹੁੰਦਾ ਆ ਆਲੇ ਬਟਨ ਨੂੰ ਦੋਨਾਂ ਨੂੰ ਥੱਲੇ ਕਰਨਾ ਸਾਰਾ ਦੁੱਧ ਆਲੇ ਪੈਪ ਦੇ ਵਿੱਚੋਂ ਇੱਧਰ ਨਿਕਲਦਾ ਪੈਪ ਦੇ ਵਿੱਚੋਂ ਫਿਰ ਇਦਾਂ ਉੱਪਰ ਜਾਂਦਾ ਆ ਆਲੇ ਪੈਪ ਫਿਰ ਇਦਾਂ ਉੱਪਰ ਇਹਦੇ ਵਿੱਚ ਜਾਂਦਾ ਆ ਜਾ ਹੁਣ ਮੈਂ ਤੁਹਾਨੂੰ ਫ੍ਰਿਜ 'ਚ ਦਿਖਾਉਣਾ ਕਿੱਦਾਂ ਜਾਂਦਾ
ਬਾਹਰ ਵੀ ਦੇਖਦਾ ਜਾਂਦਾ ਜਿਹੜਾ ਪੇਚਾ ਡੰਡਾ ਜਿਹਾ ਲੱਗਾ ਹੈ ਨਾ ਗੱਬੇ ਉਹ ਪੱਖਾ ਆ ਇੱਕ ਠੰਡਾ ਨੂੰ ਕਰਦਾ ਘਮਾਉਂਦਾ ਸਾਰੇ ਦੁੱਧ ਨੂੰ ਖਰਾਬ ਨਾ ਹੋਵੇ ਉੱਪਰ ਮੋਟਰ ਲੱਗੀ ਆ ਉਹ ਇੱਥੋਂ ਹੀ ਚਲਾਈ ਆ ਮਿਲਦੇ ਆ ਪਾਰਟ 2 ਚ ਜਿਸ ਚ ਮੈਂ ਤੁਹਾਨੂੰ ਦਿਖਾਊਂਗਾ ਸਫਾਈ ਕਿੱਦਾਂ ਕਰੀਦੀ ਆ ਮੁੰਜੀ ਤੂੜਾ ਦੀ ਤਾਂ ਬੱਚਿਆਂ ਨੂੰ ਦੁੱਧ ਵੀ ਜਦੋਂ ਪਿਲਾਉਂਦਾ ਆ ਹੋਰ ਤੁਹਾਨੂੰ ਚੀਜ਼ਾਂ ਦਿਖਾਉਣਾ ਜਿਸ ਚ ਉਹਨੇ ਚਿਰ ਚ ਹੁਣ ਜੇ ਤੁਸੀਂ ਪਾਰਟ 1 ਦੇਖ ਲਈ ਆ ਪਲੀਜ਼ ਪਾਰਟ 2 ਵੀ ਦੇਖਿਓ ਤੁਹਾਨੂੰ ਬਹੁਤ ਜ਼ਿਆਦਾ ਇੰਟਰਸਟਿੰਗ ਲੱਗੂਗੀ ਤੇ ਤੁਹਾਨੂੰ ਬਹੁਤ ਜ਼ਿਆਦਾ ਇਨਫੋਰਮੇਸ਼ਨ ਉਹਦੇ ਵਿੱਚ ਮਿਲੂਗੀ। ਚਲੋ ਫਿਰ ਮਿਲਦੇ ਆ ਅਗਲੀ ਵੀਡੀਓ ਵਿੱਚ ਬਾਏ ਪਾਰਟ 2 ਦੇ ਵਿੱਚ ਮਿਲਦੇ ਆ। ਥੈਂਕ ਯੂ ਤੁਸੀਂ ਵੀਡੀਓ ਦੇਖੀ ਆ ਥੈਂਕ ਯੂ ਫॉर ਵੇਚਿੰਗ ਤਾਂ ਫਿਰ ਮਿਲਦੇ ਆ ਪਾਰਟ 2 ਚ ਜ਼ਰੂਰ ਦੇਖਿਓ ਜਦੋਂ ਮੈਂ ਪਾਊਂਗਾ। ਪਲੀਜ਼ ਸਬਸਕ੍ਰਾਈਬ ਲਾਈਕ ਸ਼ੇਅਰ ਕਮੈਂਟ ਕਰ ਦਿਓ ਵਾਲੀ ਵੀਡੀਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਪਲੀਜ਼ ਕਰ ਦਿਓ ਜੀ। ਚਲੋ ਬਾਏ ਫਿਰ ਜੀ ਚੰਗਾ।